Fever FM, the #1 choice in Leeds. ਜੀ ਆਇਆਂ ਨੂੰ ਸੰਗਿਓ। ਫੀਵਰ FM ਤੇ ਨੈਸ਼ਨਲ ਕਮਿਊਨਿਟੀ ਲੋਟਰੀ ਫੰਡ ਦੇ ਮੁਸ਼ਤਰਕਾ ਪ੍ਰੋਜੈਕਟ ਟੁਗੇਦਰ ਵੀ ਕੈਨ ਦੀ ਵੀਡੀਓ। ਇਸ ਵੀਡੀਓ ਵਿੱਚ ਤੁਸੀਂ ਵੇਖੋਗੇ ਆਪਾਂ ਸੂ ਨੂੰ। ਇਹ ਇੱਕ ਸੀਰੀਜ਼ ਹੈ ਸਨ ਸੈਲੂਟੇਸ਼ਨ ਦੀ। ਸਨ ਸੈਲੂਟੇਸ਼ਨ ਰਿਵਾਇਤੀ ਤੌਰ ਤੇ ਚਾਂਟ ਯਾਨੀ ਮਖਸੂਸ ਇੱਕ ਆਵਾਜ਼ ਸੀ, ਪਰ ਹੁਣ ਇਸ ਨੂੰ ਜ਼ਮਾਨਿਆਂ ਤੋਂ ਇਸਤੇਮਾਲ ਕੀਤਾ ਜਾਂਦਾ ਹੈ ਮੁੰਤਕਿਲ ਮੁਰਾਕਬਾ ਵਾਸਤੇ। ਇਸ ਦੀਆਂ 3 ਕਿਸਮਾਂ ਨੇ ਤੇ 3 ਤਰੀਕੇ A, B ਤੇ C ਹਨ। A ਸਾਨੂੰ ਗਰਮ ਯਾਨੀ ਤਿਆਰ ਕਰਦਾ ਹੈ, B ਤੇ C ਸਾਨੂੰ ਠੰਡਾ ਯਾਨੀ ਰਿਲੈਕਸ ਕਰਦਾ ਹੈ। ਮੈਂ ਇਸ ਨੂੰ ਆਮ ਤੌਰ ਤੋਂ ਅੱਜ ਥੋੜਾ ਆਸਤਾ ਕਰਸਾਂ ਕਿ ਤੁਸੀਂ ਮੈਨੂੰ ਫੋਲੋ ਕਰ ਸਕੋ, ਖਾਸ ਤੌਰ ਤੇ ਜੇ ਤੁਸੀਂ ਯੋਗਾ ਨੂੰ ਨਹੀਂ ਜਾਣਦੇ ਜਾਂ ਸਨ ਸੈਲੂਟੇਸ਼ਨ ਦਾ ਇਲਮ ਕੋਈ ਨਹੀਂ। ਆਓ ਮੈਟ ਦੇ ਅਗਲੇ ਹਿੱਸੇ ਦੇ ਥੋੜਾ ਕਰੀਬ ਆਓ। ਹਿਪਸ ਦੇ ਫਾਸਲੇ ਕੋਲੋਂ ਪੈਰਾਂ ਨੂੰ ਥੋੜਾ ਖੋਲ ਕੇ ਰੱਖੋ। ਅਸੀਂ ਸ਼ੁਰੂ ਕਰਸਾਂ ਉੱਪਰ ਤੱਕ ਪਹੁੰਚਣ ਦੀ ਤੇ ਅੱਛੇ ਤਰੀਕੇ ਨਾਲ ਮਜ਼ੀਦ ਉੱਪਰ। ਛਾਤੀ ਨੂੰ ਫੈਲਾਓ, ਬਾਹਾਂ ਨੂੰ ਸਿੱਧਾ ਕੰਨਾਂ ਦੀ ਸੀਧ ਵਿੱਚ, ਫਿਰ ਹੰਸ ਅੱਗੇ ਦੀ ਤਰਫ ਨੂੰ ਗੋਤਾ ਲਾਓ। ਲੱਕ ਤੇ ਪੁਸ਼ਤ ਨੂੰ ਬਿਲਕੁਲ ਸਿੱਧਾ ਰੱਖੋ। ਮੋਢਿਆਂ ਨੂੰ ਸਿਰ ਦੀ ਸੀਧ ਵਿੱਚ ਪਿੱਛੇ ਤੇ ਸਿੱਧਾ ਰੱਖੋ। ਆਓ ਗੋਡਿਆਂ ਨੂੰ ਦੌਰਾ ਕਰੀਏ ਤੇ ਗੋਡਿਆਂ ਦੇ ਭਾਰ ਬਵੀਏ। ਪੁਸ਼ਤ ਦੇ ਨਾਲ ਹੱਥਾਂ ਨੂੰ ਸਿੱਧਾ ਥੱਲੇ ਤੇ ਸੱਜੀ ਲੱਤ ਸਿੱਧੀ ਪਿੱਛੇ, ਫਿਰ ਖੱਬੀ ਲੱਤ ਪਿੱਛੇ ਤੇ ਸਿੱਧਾ ਰਵੋ ਤਖਤੇ ਵੱਲ। ਹੁਣ ਅਸੀਂ ਥੱਲੇ ਹੋਸਾਂ ਤੇ ਆਪਣੇ ਆਪ ਨੂੰ ਪੁਸ਼ ਕਰਸਾਂ ਉੱਪਰ ਦੀ ਤਰਫ ਤੇ ਇਸ ਨੂੰ ਪਿੱਛੇ ਤੱਕ ਮਹਿਸੂਸ ਕਰਿਓ। ਆਪਣੇ ਪਿਛਲੇ ਹਿੱਸੇ ਨੂੰ ਨੀਚੇ ਦੀ ਤਰਫ ਕਰਦਿਆਂ ਟੈਂਸ ਨਾ ਕਰਿਓ। ਸੱਜਾ ਪੈਰ ਅੱਗੇ, ਫਿਰ ਖੱਬਾ ਪੈਰ ਦੂਸਰੀ ਤਰਫੋਂ ਬਿਲਕੁਲ ਸਿੱਧਾ ਉੱਪਰ ਤੱਕ, ਫਿਰ ਹੰਸ ਆਲ ਨੀਚੇ ਗੋਤਾ ਲਾਓ। ਸਿੱਧਾ ਲੱਕ ਰੱਖਦਿਆਂ ਥੱਲੇ ਬਵੀਏ ਤੇ ਹੱਥਾਂ ਨੂੰ ਤਖਤੇ ਆਲ ਸਿੱਧਾ ਰੱਖੀਏ। ਇਸ ਦਫਾ ਖੱਬੀ ਲੱਤ ਪਿੱਛੇ ਪਹਿਲਾਂ, ਫਿਰ ਸੱਜੀ ਤੇ ਬਾਹਾਂ ਨੂੰ ਸਿੱਧਾ ਰੱਖਿਓ ਤਖਤੇ ਆਲ। ਥੱਲੇ ਹੋ ਕੇ ਆਪਣੇ ਆਪ ਨੂੰ ਉੱਪਰ ਪੁਸ਼ ਕਰੋ, ਫਿਰ ਥੱਲੇ। ਖੱਬਾ ਪੈਰ ਅੱਗੇ ਰੱਖੋ, ਫਿਰ ਸੱਜਾ। ਖਿਆਲ ਰੱਖਿਓ ਕਿ ਦੋਵੇਂ ਪੈਰ ਇੱਕ ਦੂਜੇ ਦੀ ਸੀਧ ਵਿੱਚ ਹੋਣ। ਇਸ ਤੋਂ ਪਹਿਲਾਂ ਕਿ ਇੱਕ ਹੋਰ ਰਾਉਂਡ ਸ਼ੁਰੂ ਕਰੋ। ਚੰਗਾ ਤੇ ਲੰਬਾ ਹੰਸ ਆਲ ਗੋਤਾ ਲਾਓ। ਸਿੱਧਾ ਲੱਕ ਗੋਡਿਆਂ ਤੇ ਥੱਲੇ ਬਵੋ। ਜੇ ਤੁਸੀਂ ਚਾਹੋ ਆਪਣੀਆਂ ਲੱਤਾਂ ਸਿੱਧੀਆਂ ਰੱਖ ਸਕਦੇ ਹੋ। ਸੱਜੀ ਲੱਤ ਪਿੱਛੇ, ਫਿਰ ਖੱਬੀ ਲੱਤ ਪਿੱਛੇ ਤੇ ਤਖਤੇ ਆਲ ਸਿੱਧੇ ਰਹੋ। ਆਪਣੇ ਆਪ ਨੂੰ ਅੱਗੇ ਪੁਸ਼ ਕਰੋ, ਫਿਰ ਪਿੱਛੇ ਪੁਸ਼ ਕਰੋ। ਸੱਜਾ ਪੈਰ ਅੱਗੇ ਤੇ ਫਿਰ ਖੱਬਾ ਪੈਰ ਅੱਗੇ। ਸਿੱਧੇ ਖਲੋਵੋ। ਆਖਰੀ ਦਫਾ ਖੱਬੀ ਤਰਫੋਂ ਉੱਪਰ ਆਏ ਸਾਂ। ਹੁਣ ਹੰਸ ਆਲ ਗੋਤਾ ਲਾਓ। ਸਿੱਧਾ ਲੱਕ ਸਿਰ ਥੱਲੇ ਸੱਟੋ, ਹੱਥ ਤਖਤੇ ਆਲ ਸਿੱਧੇ, ਖੱਬੀ ਲੱਤ ਪਿੱਛੇ, ਫਿਰ ਸੱਜੀ ਲੱਤ ਪਿੱਛੇ। ਆਪਣੇ ਆਪ ਨੂੰ ਅੱਗੇ ਤੇ ਪਿੱਛੇ ਪੁਸ਼ ਕਰੋ। ਖੱਬੀ ਲੱਤ ਅੱਗੇ, ਫਿਰ ਸੱਜੀ ਲੱਤ ਅੱਗੇ। ਹੱਥਾਂ ਨੂੰ ਆਰਾਮ ਦੇਵੋ। ਦੋਵੇਂ ਹੱਥਾਂ ਨੂੰ ਜੋੜੋ ਤੇ ਸਾਹ ਨੂੰ ਬਾਹਰ ਕੱਢੋ। ਜੇ ਚਾਹੋ ਅੱਖਾਂ ਬੰਦ ਕਰ ਸਕਦੇ ਹੋ ਤੇ ਜਿਸਮ ਦੇ ਅੰਦਰ ਜੁੰਬਿਸ਼ ਨੂੰ ਮਹਿਸੂਸ ਕਰੋ। ਇਸ ਵੀਡੀਓ ਨੂੰ ਵੇਖਣ ਦਾ ਸ਼ੁਕਰੀਆ ਤੇ ਕਮੈਂਟਸ ਕਰਨਾ ਨਾ ਭੁੱਲੋ।